ਦੱਸੋ ਮਹਾਤਮਾ ਇਸ਼ਨਾਨ ਕਰਨ ਵਾਸਤੇ ਨਦੀ ਤੇ ਗਏ ਹਨ ਨਦੀ ਤੇ ਉੱਥੇ ਇੱਕ ਬਿੱਛੂ ਰੁੜਿਆ ਜਾਂਦਾ ਹੈ ਅੱਠੂਆ ਜਿਹਨੂੰ ਆਪਾਂ ਕਹਿੰਦੇ ਬਿੱਛੂ ਇਸ ਤੋਂ ਵੀ ਬਹੁਤ ਸਖਤ ਸੁਭਾਅ ਵਾਲਾ ਹੁੰਦਾ ਹੈ ਰੁੜਿਆ ਜਾ ਰਿਹਾ ਤੇ ਬੇਹੋਸ਼ ਜਿਹਾ ਹੈ ਮਹਾਤਮਾ ਇਸ਼ਨਾਨ ਕਰਨ ਲੱਗੇ ਨੇ ਵੇਖਿਆ ਕਿ ਰੱਬ ਦਾ ਜੀਵ ਹੈ ਸੋ ਆਪਣੇ ਚੂਹੀ ਵਿੱਚੋਂ ਪਾਣੀ ਜਿਹਾ ਲੈ ਕੇ ਸਵੇਰ ਤੋਂ ਸੋ ਜਦੋਂ ਬਾਹਰ ਕੱਢਣ ਲੱਗੇ ਨੇ ਜਦੋਂ ਤਲੀ ਤੇ ਰੱਖਿਆ ਉਹਨੂੰ ਪਿਟਾਇਆ ਉਹਨੂੰ ਸੁਰਤ ਆਈ ਉਹਨੇ ਡੰਗ ਮਾਰਿਆ ਬੜਾ ਭਾਰੀ ਤੇਜ ਦੁੱਖ ਹੋਇਆ ਮਹਾਤਮਾ ਦਾ ਹੱਥ ਹਿੱਲ ਗਿਆ ਤੇ ਉਹ ਜਿਹੜਾ ਬਿੱਛੂ ਸੀ ਫਿਰ ਪਾਣੀ ਵਿੱਚ ਡਿੱਗ ਪਿਆ ਪਾਣੀ ਦੇ ਪਰਿਵਾਰ ਅੱਗੇ ਰੁੜਿਆ ਮਹਾਤਮਾ ਵੀ ਮਗਰੇ ਗਏ ਨੇ ਫਿਰ ਦੁਬਾਰਾ ਚੱਕਿਆ ਦੁਬਾਰਾ ਫਿਰ ਉਸਨੇ ਡੰਗ ਮਾਰਿਆ ਦੂਸਰੀ ਵਾਰੀ ਵੀ ਥੱਲੇ ਹੱਥ ਵਿੱਚੋਂ ਡਿੱਗ ਪਿਆ ਤੀਸਰੀ ਵਾਰੀ ਯਤਨ ਕੀਤਾ ਹੈ ਜਦੋਂ ਯਤਨ ਕਰਨ ਲੱਗੇ ਤਾਂ ਸੇਖ ਖੜਾ ਸੀ ਪਾਸ ਕਹਿਣ ਲੱਗਾ ਮਹਾਤਮਾ ਜੀ ਕਿਹੜੇ ਖੜੇ ਪੈ ਗਏ ਹੋ ਤੁਸੀਂ ਇਸ ਨੂੰ ਬਾਹਰ ਕੱਢਣ ਦਾ ਯਤਨ ਕਰਦੇ ਹੋ ਉਹ ਤੁਹਾਨੂੰ ਡੰਗ ਮਾਰਦਾ ਹੈ ਰੁੜਿਆ ਜਾਣ ਦਿਓ ਮਰਨ ਦਿਓ ਪਰੇ ਕਹਿਣ ਲੱਗੇ ਵਾਹ ਓਏ ਭੋਲਿਆ ਸੋ ਇਹ ਚੰਗੀ ਸਿੱਖਿਆ ਦੇਣ ਲੱਗਾ ਵੇਖ ਇਹ ਇੱਕ ਢਿੱਡ ਕਸਾ ਕੇ ਤੁਰਨ ਵਾਲੀ ਟੇਢੀ ਜੂ ਜਿਸ ਦੇ ਵਿੱਚ ਕੇਵਲ ਜ਼ਹਿਰ ਹੀ ਜ਼ਹਿਰ ਹੈ ਇਹ ਹੁਣ ਇਸ ਵੇਲੇ ਰੁੜਦਾ ਜਾ ਰਿਹਾ ਹੈ ਔਰ ਇਸ ਨੂੰ ਪਤਾ ਹੈ ਕਿ ਮੈਂ ਮਰ ਜਾਣਾ ਹੈ ਇਸ ਨੂੰ ਹੁਣ ਜਿਉਣ ਦੀ ਕੋਈ ਉਮੈਦ ਨਹੀਂ ਇਹ ਮਰਨ ਤੱਕ ਪੁੱਜ ਗਿਆ ਹੈ ਪਰ ਇਸ ਨੇ ਆਪਣਾ ਸੁਭਾਅ ਨਹੀਂ ਛੱਡਿਆ ਤੇ ਸੁਭਾਅ ਵੀ ਮਾੜਾ ਡੰਗ ਮਾਰਨਾ ਬਚਾਉਣ ਵਾਲੇ ਨੂੰ ਵੀ ਤੰਗ ਕਰਨਾ ਜੇ ਇਹ ਇੱਕ ਤ੍ਰਿਗਤ ਜੂਨ ਜ਼ਹਿਰੀਲਾ ਇੱਕ ਛੋਟਾ ਜਿਹਾ ਜਾਨਵਰ ਉਹ ਮੌਤ ਤੇ ਮੂੰਹ ਜਾਂਦਾ ਹੋਇਆ ਵੀ ਆਪਣਾ ਸੁਭਾਅ ਔਰ ਮਾੜਾ ਸੁਭਾਅ ਨਹੀਂ ਛੱਡਦਾ ਸਾਨੂੰ ਲੋਕੀ ਮਹਾਤਮਾ ਕਹਿੰਦੇ ਨੇ ਸੰਤ ਕਹਿੰਦੇ ਨੇ ਅਸੀਂ ਆਪਣਾ ਨੇਕੀ ਭਲਾਈ ਤੇ ਪਰਉਪਕਾਰ ਵਾਲਾ ਸੁਭਾਅ ਛੱਡ ਦਈਏ ਫਿਰ ਸਾਡੇ ਨਾਲ ਇਹ ਤ੍ਰਿਗਤ ਜੂਨ ਇਹ ਟੇਢੀ ਜੂਨ ਬੜੀ ਭਾਰੀ ਚੰਗੀ ਹੈ ਇਸ ਵਾਸਤੇ ਭਗਤ ਫਰੀਦ ਜੀ ਨੇ ਜਿਵੇਂ ਫਰਮਾਇਆ ਕਬੀਰ ਸੰਤ ਦਾ ਛੱਡ ਹੈ ਸੰਤ ਆਈ ਜਾਂ ਕੋਟਕ ਮਿਲਾ ਅਸੰਤ ਮਨੇ ਆਗਰ ਪਿਆੰਗਮ ਦੇਡੋ ਤਾਂ ਸੀਤਲਤਾ ਨਾ ਤਜੰਤ ਜਿਹੜਾ ਚੰਦਰ ਹੁੰਦਾ ਚਫੇਰੇ ਸੱਪਾਂ ਨਾਲ ਬਣਿਆ ਹੁੰਦਾ ਹੈ ਸੱਪ ਆਪਣੀ ਜ਼ਹਿਰ ਮੇਟਣ ਵਾਸਤੇ ਉਸਦੇ ਨਾਲ ਪਲਮਦੇ ਨੇ ਭਾਵੇਂ ਸੈਂਕੜੇ ਸੱਪ ਕਿਉਂ ਨਾ ਉਹਦੇ ਉਡਾਲੇ ਪਲਮਣ ਪਰ ਉਹ ਜਿਹੜਾ ਚੰਦਰ ਹੈ ਉਹ ਆਪਣੀ ਸੁਗੰਧੀ ਤੇ ਖੰਡ ਨਹੀਂ ਕਦੇ ਵੀ ਤਿਆਗਦਾ ਉਹ ਉਹਨਾਂ ਸੱਪਾਂ ਦੀ ਜ਼ਹਿਰ ਨਹੀਂ ਗ੍ਰਹਿਣ ਕਰਦਾ ਇਹ ਰੱਬ ਦੇ ਪਿਆਰਿਆਂ ਦੀ ਰੀਤੀ ਹੈ ਭਾਵੇਂ ਕਰੋੜਾਂ ਅਸੰਤ ਅਨਾੜੀ ਮਿਲਣ ਨਾਸਤਕ ਤੇ ਬੇਮੁਖ ਤੇ ਗੁਰੂ ਘਰ ਤੋਂ ਪਰਮੇਸ਼ਵਰ ਤੋਂ ਦੂਰ ਗਏ ਹੋਏ ਮਿਲਣ ਉਹਨਾਂ ਨੇ ਕੋਈ ਸੰਗਤ ਵਿੱਚ ਜੇ ਕਿਤੇ ਚਲੇ ਵੀ ਜਾਣ ਮਹਾਤਮਾ ਤਾਂ ਫਿਰ ਵੀ ਉਹ ਆਪਣਾ ਸੰਤ ਪੁਰਾਣ ਕਦੇ ਛੱਡਣਗੇ ਆਪਣਾ ਸ਼ਾਂਤ ਪੁਰਾਣ ਕਦੇ ਛੱਡਣਗੇ ਉਸ ਦੀ ਕੁਸੰਗਤ ਦਾ ਅਸਰ ਨਹੀਂ ਕਦੇ ਵੀ ਮਨ ਤੇ ਪੈਣ ਦੇਣਗੇ ਮਨ ਨੂੰ ਬੜਾ ਭਾਰੀ ਪਵਿੱਤਰ ਉੱਚਾ ਤੇ ਸੁੱਚਾ ਰੱਖਣਗੇ ਭਗਤ ਜੈਦੇਵ ਜੀ ਇਹ ਚੱਲੇ ਨੇ ਯਾਤਰਾ ਕਰਨ ਵਾਸਤੇ ਸੰਤ ਕਾ ਮਾਰਗ ਆਪਾਂ ਚੇਤੇ ਕਰ ਰਹੇ ਹਾਂ ਸੰਤ ਕਾ ਮਾਰਗ ਆਪਾਂ ਸੰਤਾਂ ਨੇ ਪਵਿੱਤਰ ਜੋੜ ਮੇਲੇ ਤੇ ਪੁੱਜੇ ਹਾਂ ਜਿਹੜੇ ਜਿਵੇਂ ਰਾਗੀ ਬਲਬੀਰ ਸਿੰਘ ਸਾਹਿਬ ਗੁਰਮੁਖ ਪਿਆਰੇ ਕਿੰਨੇ ਦ੍ਰਿਸ਼ਟਾਂਤ ਕਿੰਨੇ ਪ੍ਰਮਾਣ ਔਰ ਅੱਜ ਦੇ ਦਿਨ ਦੇ ਨਾਲ ਵੀ ਢੁੱਕ ਰਿਹਾ ਪਰ ਅੱਜ ਦੇ ਦਿਨ ਦੇ ਨਾਲ ਵੀ ਫਿਰ ਮੈਂ ਨੀਚ ਕੀਤ ਕਾ ਰਾਜ ਪਾਰ ਬ੍ਰਹਮ ਗਰੀਬ ਨਿਵਾਜ ਨਦਰੋਂ ਪੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਏਗਾ ਦਰ ਮੰਗਣ ਭਿੱਖ ਨਾ ਪਾਏ ਵੱਡੇ ਵੱਡੇ ਚੱਕਰਵਰਤੀ ਪਾਤਸ਼ਾਹ ਤੋਂ ਭਿੱਖਿਆ ਮੰਗਾਉਂਦਾ ਹੈ ਭਿੱਖਿਆ ਜੇ ਮੰਗਣ ਤਾਂ ਮਿਲਦੀ ਨਹੀਂ ਸੋ ਲਸ਼ਕਰ ਕਰਾ ਸੁਆਹ ਵੱਡੇ ਵੱਡੇ ਲਸ਼ਕਰਾਂ ਵਾਲਿਆਂ ਨੂੰ ਸੁਆਹ ਕਰ ਦਿੰਦਾ ਖਿਲਕਾਲ ਦੇ ਵਿੱਚ ਚਾਟੀ ਆਵਾਜ਼ਾਂ ਤੇ ਖਬਰਾਂ ਪਹੁੰਚ ਜਾਂਦੀਆਂ ਦੇਸ਼ਾਂ ਵਿੱਚ ਦੁਨੀਆਂ ਭਰ ਵਿੱਚ ਫਲਾਨੇ ਦਾ ਕੁੱਪਾ ਰੁੜ ਗਿਆ ਮੁੱਦਾ ਹੋ ਗਿਆ ਕੁਛ ਨਹੀਂ ਪੱਲੇ ਰਿਹਾ ਇਹ ਕੁਦਰਤ ਦਾ ਨਿਰਣਾ ਕਰ ਰਹੇ ਸਨ ਤੇ ਜਲ ਤੇ ਥਲ ਕਰ ਥਲ ਤੇ ਪੂਆ ਕੂਪ ਤੇ ਮੇਰ ਕਰਾਵਾ ਵਾਹਿਗੁਰੂ ਦੀ ਕੁਦਰਤ ਬੜੀ ਭਾਰੀ ਬੇਅੰਤ ਹੈ ਤੇ ਰੱਬ ਦੇ ਪਿਆਰੇ ਵੀ ਬੜੇ ਬੇਅੰਤ ਹਨ ਆਪਾਂ ਰੱਬ ਦੇ ਪਿਆਰਿਆਂ ਨੇ ਅੱਜ ਗੁਣ ਗਾ ਰਹੇ ਹਾਂ ਉਹਨਾਂ ਦੀ ਯਾਦਗਾਰ ਮਨਾ ਰਹੇ ਹਾਂ ਜੈਦੇਵ ਜੀ ਚੱਲੇ ਨੇ ਯਾਤਰਾ ਕਰਨ ਵਾਸਤੇ ਤੇ ਉਹਨਾਂ ਦੇ ਕੋਲ ਸੀ ਕੁਛ ਪੈਸੇ ਤੇ ਪ੍ਰਸ਼ਾਦੇ ਨੂੰ ਪਕਾ ਕੇ ਉਹਨਾਂ ਨੇ ਪੱਲੇ ਬੱਧੇ ਹੋਏ ਨੇ ਚਾਰ ਡਾਕੂ ਮਿਲ ਗਿਆ ਚਾਰ ਡਾਕੂ ਠੱਗ ਵੇਖ ਰਿਹਾ ਇਹ ਭੋਲੇ ਭਾਲੇ ਜੇ ਸੁਭਾਅ ਦਾ ਹੈ ਪੈਸੇ ਇੱਥੇ ਕੋਲ ਨੇ ਠੱਗਣੇ ਵੀ ਆਪਾਂ ਜ਼ਰੂਰ ਨੇ ਕੋਈ ਤਰੀਕਾ ਬਣਾਈਏ ਨਾਲ ਨਾਲ ਤੁਰ ਪੈਣ ਕੁਛ ਕਦੋਂ ਪਿੱਛੇ ਮਿਲ ਪੈਣ ਰਾਹ ਵਿੱਚ ਜਾ ਕੇ ਕਿੱਧਰ ਚੱਲੇ ਹੋ ਮੈਂ ਤੀਰਥ ਯਾਤਰਾ ਚੱਲੇ ਤੁਸੀਂ ਕਿੱਧਰ ਚੱਲੇ ਹੋ ਅਸੀਂ ਵੀ ਤੀਰਥਾਂ ਤੇ ਯਾਤਰਾ ਕਰਨ ਚੱਲੇ ਹਾਂ ਫਿਰ ਆਪਾਂ ਇਕੱਠੇ ਰਲ ਕੇ ਚੱਲੀਏ ਹਮ ਬੜਾ ਚੰਗਾ ਸਾਥ ਬਣ ਗਿਆ ਪੰਜ ਹੋ ਗਏ ਤੁਰੇ ਤੁਰੇ ਜਾ ਰਹੇ ਨੇ ਸ਼ਾਮ ਦਾ ਮੌਕਾ ਹੋਇਆ ਉਸ ਮੌਕੇ ਤੇ ਚਿੱਤ ਵਿੱਚ ਖਿਆਲ ਕੀਤਾ ਕਿ ਹੁਣ ਇਸ ਨੂੰ ਲੁੱਟੀਏ ਸ਼ਾਮ ਦਾ ਮੌਕਾ ਸੀ ਇਸ ਦੇ ਕੋਲ ਸਾਰੇ ਪੈਸੇ ਫੁੱਲ ਹੈ ਸੋ ਪਹਿਲਾਂ ਪ੍ਰਸ਼ਾਦੇ ਲੈ ਕੇ ਛਕੇ ਪ੍ਰਸ਼ਾਦੇ ਲੈ ਕੇ ਛਕਣ ਤੋਂ ਬਾਅਦ ਕਹਿੰਦੇ ਪਾਣੀ ਕੱਢ ਛਕਾ ਜਦੋਂ ਪਾਣੀ ਕੱਢਣ ਲੱਗੇ ਜੈਦੇਵ ਜੀ ਜਿਹੜਾ ਉਹ ਪੈਸੇ ਸੀ ਬਾਂਸਰੀ ਜੋ ਥੱਲੇ ਰੱਖ ਦਿੱਤੀ ਉਹਨੂੰ ਉਹਨਾਂ ਪਕੜ ਲਿਆ ਖਿਆਲ ਕੀਤਾ ਕਿ ਧੱਕਾ ਦੇ ਦੇਈਏ ਖੂਹ ਵਿੱਚ ਦੂਜਾ ਕਹਿਣ ਲੱਗਾ ਨਾ ਮਾਰ ਗਏ ਤਰ੍ਹਾਂ ਤੇ ਅਸੀਂ ਹੱਥ ਵੱਢ ਕੇ ਆਪਾਂ ਇੱਥੇ ਨੂੰ ਛੱਡ ਚੱਲੀਏ ਕਹਿੰਦੇ ਚੰਗਾ ਇਸੇ ਤਰ੍ਹਾਂ ਕਰੀਏ ਹੱਥ ਵੱਢ ਕੇ ਉੱਥੇ ਨੂੰ ਛੱਡ ਦਿੱਤਾ ਵਿਚਾਰੇ ਨੂੰ ਬੈਠਾ ਉੱਥੇ ਰਾਜਾ ਆਇਆ
ਵੇਖਿਆ ਉਸਨੇ ਕਿ ਬੜੇ ਭਲੇ ਸੁਭਾਅ ਦਾ ਹੈ, ਹੱਥ ਵੱਢਿਆ ਤੋਂ ਵੀ ਵਾਹਿਗੁਰੂ ਦੀ ਯਾਦ ਵਿੱਚ ਜੁੜਿਆ ਹੋਇਆ ਹੈ। ਘੋੜੇ ਤੇ ਚੜਾ ਲਿਆ, ਆਪਣੇ ਕੋਲ ਲੈ ਗਿਆ, ਹੱਥ ਰਾਜੇ ਹੋ ਗਏ। ਰਾਜੇ ਆਪਣਾ ਵੱਡੇ ਆਪਣਾ ਪੂਜਨੀਕ ਜਾਣ ਕੇ ਉੱਚੀ ਥਾਂ ਤੇ ਉਹਨਾਂ ਨੂੰ ਹਰ ਰੋਜ਼ ਬਿਠਾਉਂਦਾ ਹੈ, ਆਪ ਸਭਾ ਵਿੱਚ ਥੱਲੇ ਬੈਠਦਾ ਹੈ। ਵੱਡਾ ਭਾਰੀ ਦਾਨ ਕਰਨ ਦੀ ਪ੍ਰੇਰਨਾ ਕੀਤੀ। ਜੈ ਦੇਵ ਨੇ ਰਾਜਾ ਦਾਨ ਕਰ, ਪੁੰਨ ਕਰ, ਗਰੀਬਾਂ ਦੀ ਸਹਾਇਤਾ ਕਰ, ਸਤ ਵਚਨ। ਇਹ ਜਦੋਂ ਦਾਨ ਕਰ ਰਿਹਾ ਸੀ ਬੜਾ ਭਾਰੀ, ਉਸ ਮੌਕੇ ਤੇ ਉਹ ਜਾਤ ਠੱਗ ਵੀ ਹੁਣ ਉਹ ਮਹਾਤਮਾ ਦਾ ਲਿਬਾਸ ਪਹਿਨ ਕੇ ਆ ਗਏ ਨੇ। ਸਿਆਣਿਆ ਉਸ ਮੌਕੇ ਤੇ ਜੈਦੇਵ ਜੀ ਨੇ ਵੀ ਤੇ ਉਹੀ ਨੇ ਜਿਹਨਾਂ ਨੇ ਮੇਰੇ ਹੱਥ ਵੱਢੇ। ਇਹ ਬੜੇ ਚਿੱਤ ਵਿੱਚ ਡਰੇ ਕਿ ਹੁਣ ਕਿਵੇਂ ਉਹ ਗੱਲ ਬਣੇਗੀ, ਜੇ ਇਹਨੇ ਦੱਸ ਦਿੱਤਾ ਰਾਜੇ ਨੂੰ ਤਾਂ ਹੁਣੇ ਇਹ ਪਕੜਾ ਦੇਵੇਗਾ। ਪਰ ਉਸ ਮੌਕੇ ਜਦੋਂ ਇਹ ਦਾਨ ਲੈਣ ਵਾਸਤੇ ਅੱਗੇ ਹੋਏ ਤਾਂ ਰਾਜੇ ਨੂੰ ਪ੍ਰੇਰਨਾ ਕੀਤੀ, ਕਿਹਾ ਕਿ ਰਾਜਨ ਇਹਨਾਂ ਨੂੰ ਬਹੁਤਾ ਧਨ ਦੇਣਾ ਚਾਹੀਦਾ ਹੈ, ਸੁਰਜੀ ਧਨ ਦੀ ਭਰ ਕੇ ਇਹਨਾਂ ਦੇ ਨਾਲ ਘਰ ਵਿੱਚ ਭੇਜਣੀ ਚਾਹੀਦੀ ਹੈ। ਇਹ ਚਾਰ ਇਕੱਠੇ ਜੁੜ ਕੇ ਆਏ ਨੇ, ਕਿਹਾ ਸੋਹਣੇ ਮਹਾਤਮਾ ਨੇ ਇਸੇ ਤਰ੍ਹਾਂ ਕੀਤਾ। ਜਦੋਂ ਧਨ ਦੀ ਖੁਰਜੀ ਭਰ ਕੇ ਨਾਲ ਭੇਜੀ, ਉਸ ਮੌਕੇ ਗੁਰੂ ਕੇ ਪਿਆਰਿਓ ਇਹ ਜਦੋਂ ਨੌਕਰ ਘਰ ਛੱਡਣ ਵਾਸਤੇ ਇਹਨਾਂ ਨੇ ਚੱਲੇ, ਰਸਤੇ ਵਿੱਚ ਉਹਨਾਂ ਨੇ ਪੁੱਛ ਲਿਆ ਨੌਕਰਾਂ ਨੇ, ਕਹਿਣ ਲੱਗੇ ਕਿ ਤੁਸੀਂ ਬੜੇ ਉੱਚੇ ਮਹਾਤਮਾ ਜੇ, ਤੁਹਾਡਾ ਬੜਾ ਸਤਿਕਾਰ ਜੈਦੇਵ ਜੀ ਨੇ ਕਰਵਾਇਆ, ਗੱਲ ਕੀ? ਉਹ ਨਿੰਦਕਾਂ ਨੇ ਫਿਰ ਵੀ ਆਪਣਾ ਸੁਭਾਅ ਨਹੀਂ ਛੱਡਿਆ। ਉਹ ਕਹਿਣ ਲੱਗੇ ਤੁਹਾਨੂੰ ਨਹੀਂ ਪਤਾ ਇਹ ਸਾਡੇ ਪਿੰਡ ਦਾ ਭੰਗੀ ਹੈ, ਫਿਰ ਚਿੱਤ ਵਿੱਚ ਖਿਆਲ ਸੀ ਕਿ ਇਹਨਾਂ ਨੇ ਜੇ ਦੱਸ ਦਿੱਤਾ ਤਾਂ ਮੇਰਾ ਪਰਦਾ ਪਾਟ ਜਾਵੇਗਾ। ਗੁਰੂ ਪਿਆਰੇ ਜਦੋਂ ਫਿਰ ਵੀ ਨਿੰਦਾ ਕੀਤੀ ਤਾਂ ਧਰਤੀ ਫਟ ਗਈ, ਉਹ ਚਾਰੇ ਡਾਕੂ ਵਿੱਚੇ ਗਰਕ ਹੋ ਗਏ, ਵਿੱਚੇ ਗਰਕ ਹੋਏ। ਉਹਨਾਂ ਨੌਕਰਾਂ ਨੇ ਜਾ ਕੇ ਵਾਪਸ ਦੱਸਿਆ, ਰਾਜੇ ਨੇ ਪੁੱਛਿਆ ਬੜੀ ਛੇਤੀ ਮੁੜ ਆਏ ਹੋ, ਨੇੜੇ ਘਰ ਸੀ ਮਹਾਤਮਾ ਦਾ। ਕਹਿਣ ਲੱਗੇ ਦੇ ਜੀ ਉਹਨਾਂ ਨੇ ਐਂ ਨਿੰਦਾ ਕੀਤੀ, ਉਹ ਧਰਤੀ ਫਟ ਗਈ ਹੈ, ਉਹ ਵਿੱਚੇ ਗਰਕ ਹੋ ਗਏ ਨੇ। ਸੰਤ ਕਾ ਲੀਆ ਧਰਤ ਬਿਦਾਰੋ, ਸੰਤ ਕਾ ਨਿੰਦਕ ਆਕਾਸ਼ ਤੇ ਤਾਰੋ। ਸੋ ਸੰਤਾਂ ਦਾ ਨਿੰਦਕ ਆਕਾਸ਼ ਤੇ ਭਵਨ ਚੜਿਆ ਹੋਵੇ ਫਿਰ ਵੀ ਉਹ ਥੱਲੇ ਡਿੱਗ ਪੈਂਦਾ ਹੈ, ਨਾਸ ਹੋ ਜਾਂਦਾ ਹੈ। ਇਸ ਵਾਸਤੇ ਕਹਿਣ ਲੱਗੇ ਉਹਨਾਂ ਨੇ ਨਿੰਦਾ ਕੀਤੀ ਜੈਦੇਵ ਜੀ ਦੀ, ਜਿਸ ਦਾ ਕਾਰਨ ਧਰਤੀ ਫਟ ਗਈ, ਵਿੱਚੇ ਗਰਕ ਹੋ ਗਏ ਨੇ। ਜਦੋਂ ਜੈਦੇਵ ਜੀ ਨੇ ਸੁਣਿਆ, ਬੜਾ ਲੰਮਾ ਹੌਕਾ ਲੈ ਕੇ ਆਪਣੇ ਅਫਸੋਸ ਨਾਲ ਟੁੰਡ ਮਲੇ ਕਿ ਹੇ ਪਰਮੇਸ਼ਰ, ਉਹਨਾਂ ਵਿਚਾਰਿਆਂ ਨੂੰ ਗਰਕ ਕਿਉਂ ਕਰ ਦਿੱਤਾ ਜੀ, ਨਹੀਂ ਸੀ ਗਰਕ ਕਰਨਾ ਚਾਹੀਦਾ। ਉਹ ਦੋਵੇਂ ਟੁੰਡ ਜਿਹੜੇ ਸਨ ਸਾਬਤ ਹੱਥ ਬਣ ਗਏ, ਸਾਬਤ ਹੱਥ। ਸੋ ਗੁਰੂ ਪਿਆਰੇ, ਕੀ ਹੈ ਸੰਤਾਂ ਦਾ ਰਸਤਾ, ਇਹ ਬੜਾ ਭਾਰੀ ਔਖਾ ਹੈ, ਇਹ ਬੜਾ ਭਾਰੀ ਕਠਿਨ ਹੈ।